प्रोग्राम का सफोता शो लैके एक बार फिर तुहाडी सेवा च हाजिर हाँ जी। प्रोग्राम की शुरुआत करांगे कमलजीत कौर टवाणा की गुमशुदगी तो। सरी तो यह जी पंजाबण आ यह वीकेंड तो लापता आ, परिवार वालों अड अड सोर्सिज के राही जानकारी बाहर दिती गई है कि जेकर किसी ने इनू एलेक्स फ्रेजर ब्रिज के लागे छागे देखा हो जिहड़ा कि सरी डेल्टा नू रिचमंड वैनकूवर के नाल जोड़दा तां पुलिस नाल जां परिवार के नाल संपर्क करे, पर तकरीबन 36 घंटे तो उपर का समा हो चुकिया, अजे तक इन्हां दी कोई उग सुग जिहड़ी आ नहीं मिली। परिवारक सूत्रों तो मिली जानकारी अनुसार अद्धी रात तो बाद किसी वेले ये घर छड्ड के गए आ। इन्हां दी जिहड़ी गड्डी आ उह एलेक्स फ्रेजर ब्रिज के लागिओं मिली आ, पर उस तो बाद दे विच इन्हां दा कुछ भी थौ पता नहीं लगा। एक टैक्सी चालक ने इन्हां नू एलेक्स फ्रेजर ब्रिज उत्ते जरूर देखिया पर उह वी रोकण दी कोशिश ना कर सकिया। पता नहीं सी कि जिहड़ा क्यों उत्थे उह गए हुए आ, पर उत्थे कैमरे लगे हुए एलेक्स फ्रेजर ब्रिज दे उत्ते। परिवार वालों पुलिस की मदद ली जा रही है, बकायदा शिकायत जिहड़ी आ उह कीती गई आ, लभण दी कोशिश कीती जा रही आ, पर फिर भी परिवार नू आस आ वी जेकर किसी ने उन्हां नू कितें देखिया होवे तां जरूर जल्द तो जल्द पुलिस नाल जां परिवार नाल संपर्क किया जाए तां कि उन्हां नू सही सलामत घर लिया जा सके। छोटे छोटे बच्चों की माँ कमलजीत कौर टवाणा का पेका तो सहुरा परिवार काफ़ी इस वेले चिंता दे विच है। गल करिए लोकली सरी की, तो सरी दे विच एक ग्रैंड ताज बैंकट हॉल विखे ट्रक चालकों की बहुत वड्डी कत्तरता हुई। वैनकूवर इलाके दे विच बंदरगाहां ने, दो बंदरगाहां वैनकूवर पोर्ट आ डेल्टा पोर्ट आ, तो इन दे नाल संबंधित बहुत सारिया मुश्किलां चलदियां रहिंदियां जिन्हां दे हल वास्ते लॉबिंग वास्ते इन्हां ट्रकां ने एक सांझी संस्था बनाई हुई आ जिहनूं यूटीए कहिंदे आ, यूनाइटेड ट्रकिंग एसोसीएशन। इन्हां वल्लों इह कत्तरता जिहड़ी इस करके सद्दी गई सी कि पोर्ट वल्लों धक्केशाही करके मजबूरन ट्रक बदलण दी गल जिहड़ी आ उह कीती जा रही आ। सो किहा इह जा रिहा कि ट्रक पुराने हो गए आ ते इन्हां नूं चेंज करना पैणा आ क्योंकि जिहड़ा धुएं दे नाल वातावरण खराब हुंदा। पर जिहड़े ट्रक चालक आ उहनां दा इह कहिणा आ कि जिहड़ा पोर्ट दा अपना इक्विपमेंट आ उह इदों वी पुराना हो चुका आ, उह वी धुएं नाल जिहड़ा चलदा आ उहनूं नहीं बदलिया जा रिहा, ते सेम एज दे जिहड़े ट्रक ने उह शहर विच होर कम्मां लई चल रहे आ, लोकल समान ढो रहे आ, होर प्रोडक्शन दे विच वरते जा रहे आ, उहनां दा धुआं वी किसे शहर विच जा रिहा आ, ते वी उहनां नूं जिहड़ा उह टारगेट नहीं कीता जा रिहा। सिर्फ ते सिर्फ पोर्ट वाले जिहड़े ट्रकर आ उहनां नूं टारगेट कीता जा रिहा जिहनां दे विचों कि बहुत गिणती पंजाबी आ। सो इस संबंधी एकत्रता सद्दी गई सी, शायद प्रबंधकां नूं वी इन्नी आस ना होवे जिन्ना इकट्ठ हो गया। 1500 तो लैके 2000 दे करीब व्यक्तियों का इकट्ठ सीगा जिहदे विच लिबरल MP कंजरवेटिव दे MP आगू जिहड़े उत्थे हुम हुमा के पहुँचे हुए सीगे। इस दे नाल आस तां कीती जा रही सी कि जिहड़ी सत्ताधारी सरकार लोकल आ साडी प्रोविंस दे विच NDP उहनां नाल संबंधित मंत्री ते विधायक वी जिहड़े आउणगे, पर उहनां विचों कोई देखण नूं उत्थे खास नहीं मिलिया। भाईचारे दे विचों वी जिन्नियां कु सोसाइटियां संस्थावां आ उहनां वल्लों खुल्ह के इस इकट्ठ नूं सपोर्ट कीती गई सी, क्योंकि ट्रकिंग जिहड़ी है जी उह किसे वी शहर दा अर्थचारे दा धुरा मन्नी जांदी आ। जे ट्रक दा पहिया घुम्मदा तां दुनिया जिहड़ी आ उह चलदी आ, इकॉनमी चलदी आ। हुण पहलां ही ट्रक चालकां दा कम्म घटिया होया आ, पोर्ट दे उत्ते लोड जिहड़े घट मिल रहे आ क्योंकि समान ही बाहरों बहुत घट आ रहा, अग्गे वी तुहानूं कई वारी दस्सिया इस बारे, तो उत्तों ट्रकरां नूं मजबूर कीता जा रहा कि तुसीं नवें ट्रक पाओ जिहड़े कि महंगे बहुत आ, तो उह कहिंदे वी इक रिसैशन दे विच इहो जिही धक्केशाही करनी वैसे नहीं जी चाहीदी। उत्तों इह दोहरे मापदंड जिहड़े अपनाए जा रहे आ। सो इत्थे बोलदा MP ने तां इत्थों तक कहता कि इह सिस्टमिक रेसिज़म कीता जा रहा आ, नसलवाद कीता जा रहा, जदों कि बिल्कुल भी इस तरीके की लोड़ नहीं सी। होर भी बहुत सारे बुलारे जिहड़े उत्थे बोले, उन्होंने कुल मिला के इक्को आवाज़ कढ़ी कि ये जिहड़े असूल लागू किए जा रहे आ इन्हां दी कोई तुक नहीं बनती। बाकी लिबरल पार्टी के उत्ते कंजरवेटिव पार्टी वाले MPs ने काफ़ी हल्ला बोलिया, उन्हां नूं किसे हद तक जिम्मेवार ठहराया कि वह MP हुंदिया पोर्ट अथॉरिटी जिहड़ी फैडरल गवर्नमेंट के अंडर आउंदी आ, यह मसला हल नहीं करवा सके। पर एक गल जरूर है कि यह इकट्ठ जिहड़ा ते इह भरमां इकट्ठ उन्हां लोकां दे कन्नां तक आवाज़ पहुँचाउण विच कामयाब जरूर हो गया आ, जिनी वड्डी गिनती च इत्थे लोक पहुँचे आ कि हाँ एक मसला हैगा ते इहदा जल्द जल्द कोई हल जिहड़ा आ उह कढ़णा पैणा जी। इस नाल ही आपां गल्लबात करांगे अमरीका दी। अमरीका दे विच इक पंजाबी ट्रक चालक ड्रग समेत फड़िया गया। वैसे कैलीफोर्निया आधारित ट्रकर आ, इहदी उम्र 43 साल, नाम ओंकार सिंह दस्सिया गया, पर इस नूं फड़िया अमरीकन सूबे इंडियाना दे विचों गया, जिहनूं कि आपां इंडियानापलिस वी कह दिंदे आ। होया इस तरीके कि 10 फरवरी नूं तकरीबन 2:30 बजे यह ट्रक जिहड़ा आ पीटर बिल्ट ट्रक लैके ओंकार सिंह होणी जा रहे सीगे I-70 दे कोल,
ਤੇ ਮਗਰ ਟ੍ਰੇਲਰ ਨਹੀਂ ਸੀਗਾ। ਉਹ ਟਰੱਕ ਦੇ ਉੱਤੇ ਸ਼ੱਕ ਪੈਣ ਤੇ ਇੱਕ ਪੁਲਿਸ ਅਧਿਕਾਰੀ ਵੱਲੋਂ ਇਸ ਟਰੱਕ ਨੂੰ ਰੋਕਿਆ ਗਿਆ। ਡਰਾਈਵਰ ਦੇ ਨਾਲ ਜਿਹੜੀ ਗੱਲਬਾਤ ਕੀਤੀ ਵੀ ਉਹਦੇ ਵਿੱਚ ਉਹਨੂੰ ਸ਼ੱਕ ਪੈਦਾ ਹੋ ਗਿਆ ਵੀ ਇਹਦੇ ਜਵਾਬ ਜਿਹੜੇ ਆ ਸਹੀ ਨਹੀਂ ਆ ਰਹੇ, ਤਾਂ ਉਸ ਮੌਕੇ ਫਿਰ ਖੋਜ ਦੇ ਵਾਸਤੇ ਟਰੱਕ ਦੀ ਸਰਚ ਦੇ ਵਾਸਤੇ ਇੱਕ ਜਿਹੜਾ ਕੁੱਤਾ ਸੂਈਆ ਕੁੱਤਾ ਜਿਹੜਾ ਉਹ ਬੁਲਾਇਆ ਗਿਆ। ਅਤੇ ਉਸ ਤੋਂ ਬਾਅਦ ਦੇ ਵਿੱਚ ਇਹਦੀ ਤਸਵੀਰ ਤੁਸੀਂ ਪਿੱਛੇ ਦੇਖ ਰਹੇ ਹਾਂ, ਅਤੇ ਇਸ K9 ਔਫਿਸਰ, ਕਿਉਂਕਿ ਅਮਰੀਕਾ ਦੇ ਵਿੱਚ ਤਾਂ ਜਾਂ ਕੈਨੇਡਾ ਦੇ ਵਿੱਚ ਤਾਂ ਕੁੱਤਿਆਂ ਨੂੰ ਵੀ ਅਸੀਂ ਔਫਿਸਰ ਕਹਿੰਦੇ ਹਾਂ ਜਿਹੜੇ ਪੁਲਿਸ ਦੇ ਨਾਲ ਕੰਮ ਕਰਦੇ ਆ, ਤਾਂ ਉਹਨਾਂ ਇਸ ਵੱਲੋਂ ਜਿਹੜੀ ਆ ਸੁੰਘ ਕੇ ਇਹ ਡਰੱਗ ਫੜੀ ਗਈ ਆ। ਤੋ ਤਕਰੀਬਨ 154 ਕਿਲੋ ਜਿਹੜੀ ਇਹ ਡਰੱਗ ਇਹ ਫੜੀ ਗਈ, ਅਤੇ ਬਾਅਦ ਵਿੱਚ ਤਾਂ ਟੈਸਟ ਕੀਤਾ ਗਿਆ ਤਾਂ ਪਤਾ ਲੱਗਾ ਕਿ ਇਹ ਕੋਕੀਨ ਆ, ਅਤੇ ਜਿਹਦੀ ਮਾਰਕੀਟ ਦੇ ਵਿੱਚ ਕੀਮਤ ਤਕਰੀਬਨ $3 million ਜਿਹੜੀ ਆ ਜੀ ਉਹ ਬਣਦੀ ਆ। ਅੰਕਾਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਉਹਦੇ ਉੱਤੇ ਚਾਰਜਸ ਜਿਹੜੇ ਆ ਡਰੱਗ ਰਿਲੇਟਡ ਲਾ ਦਿੱਤੇ ਗਏ ਆ, ਅਤੇ ਮੈਰੀਅਨ ਕਾਊਂਟੀ ਜੇਲ੍ਹ ਦੇ ਵਿੱਚ ਹਲੇ ਉਹਨੂੰ ਪਾਇਆ ਗਿਆ। ਉਸ ਤੋਂ ਬਾਅਦ ਹੁਣ ਕੇਸ ਚੱਲੂਗਾ, ਮੁਕੱਦਮਾ ਭੁਗਤਣਾ ਪਊਗਾ, ਅਤੇ ਸਜ਼ਾ ਹੁੰਦੀ ਹੈ ਜਾਂ ਨਹੀਂ ਇਹ ਅਦਾਲਤ ਦੇ ਵਿੱਚ ਮੁਕੱਦਮਾ ਚੱਲਣ ਤੋਂ ਬਾਅਦ ਪਤਾ ਲੱਗਣਾ ਜੀ। ਗੱਲ ਭਾਰਤ ਦੀ ਕਰੀਏ ਤਾਂ ਭਾਰਤ ਦੇ ਵਿੱਚ ਅਮਰੀਕਨ ਸੰਸਥਾ ਵੱਲੋਂ ਚਲਾਇਆ ਜਾ ਰਿਹਾ ਇੱਕ ਚਰਚ, ਉਹਦੀ ਭੰਨਤੋੜ ਕੀਤੀ ਗਈ ਆ। ਐਵੈਂਜਲੀਕਲ ਲੂਥਰਨ ਚਰਚ ਜਿਹੜੀ ਅਮੈਰੀਕਾ ਦੀ ਇੱਕ ਬਹੁਤ ਵੱਡੀ ਜਥੇਬੰਦੀ ਆ, ਇਸਾਈਆਂ ਦੀ ਇੱਕ ਬਹੁਤ ਵੱਡੀ ਸੰਸਥਾ ਆ, ਉਹਦੇ ਵੱਲੋਂ ਪੂਰੀ ਦੁਨੀਆ ਦੇ ਵਿੱਚ ਚਰਚ ਚਲਾਏ ਜਾਂਦੇ ਆ। ਅਜਿਹਾ ਹੀ ਇੱਕ ਚਰਚ ਜਿਹੜਾ ਮੱਧ ਪ੍ਰਦੇਸ਼ ਸੂਬੇ ਦੇ ਸੁਖਤਾਵਾ ਪਿੰਡ ਦੇ ਵਿੱਚ ਕਸਾਲਾ ਬਲੋਕ ਦੇ ਕੋਲ ਚਲਾਇਆ ਜਾ ਰਿਹਾ ਸੀਗਾ। ਜਿਹੜੇ ਲੋਕਲ ਉੱਥੋਂ ਦੇ ਇਸਾਈ ਆ, ਉਹਨਾਂ ਦੇ ਦੱਸਣ ਦੇ ਮੁਤਾਬਕ ਜਦੋਂ ਉਹ ਸਵੇਰੇ ਚਰਚ ਦੇ ਕੋਲ ਪਹੁੰਚੇ ਆ ਤਾਂ ਚਰਚ ਨੂੰ ਅੰਦਰੋਂ ਅੱਗ ਲਾਈ ਗਈ ਸੀਗੀ, ਉਹਦਾ ਸਮਾਨ ਫਰਨੀਚਰ ਬਿਲਕੁਲ ਜਲ ਕੇ ਰਾਖ ਕੀਤਾ ਗਿਆ ਸੀਗਾ, ਅਤੇ ਇਸ ਦੇ ਨਾਲ ਹੀ ਕੰਧਾਂ ਦੇ ਉੱਤੇ ਰਾਮ ਲਿਖਿਆ ਹੋਇਆ ਮਿਲਿਆ। ਇਹ ਅਣਪਛਾਤੇ ਵਿਅਕਤੀਆਂ ਦੇ ਖਿਲਾਫ਼ ਮਾਮਲਾ ਦਰਜ ਕਰ ਲਿਆ ਗਿਆ ਧਾਰਾ 295 ਦੇ ਅਧੀਨ, ਪਰ ਹਾਲੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋ ਸਕੀ। ਈਸਾਈ ਜਿਹੜੇ ਆ ਉਹ ਇਸ ਪ੍ਰਤੀ ਹਿੰਦੂ ਤਵੀ ਜਥੇਬੰਦੀਆਂ 'ਤੇ ਸ਼ੱਕ ਪ੍ਰਗਟਾ ਰਹੇ ਆ, ਕਿਉਂਕਿ ਮੱਧ ਪ੍ਰਦੇਸ਼ ਵਿੱਚ ਉੜੀਸਾ ਦੇ ਵਿੱਚ ਪਹਿਲਾਂ ਵੀ ਇਹੋ ਜਿਹੇ ਬਹੁਤ ਸਾਰੇ ਕਾਰਨਾਮੇ ਜਿਹੜੀਆਂ ਕੱਟੜ ਹਿੰਦੂ ਤਵੀ ਜਥੇਬੰਦੀਆਂ ਉਹਨਾਂ ਵੱਲੋਂ ਕੀਤੇ ਜਾ ਚੁੱਕੇ ਆ। ਆਸਟ੍ਰੇਲੀਅਨ ਈਸਾਈ ਮਿਸ਼ਨਰੀ ਗ੍ਰਹਿਮ ਸਟੇਨਸ ਦਾ ਬੱਚਿਆਂ ਦੇ ਸਮੇਤ ਕਤਲ, ਅਤੇ ਉਸ ਤੋਂ ਬਾਅਦ ਉਹਨੂੰ ਜਲਾ ਦੇਣਾ, ਇਹ ਵੀ ਘਟਨਾ ਹਾਲੇ ਤੱਕ ਜਿਹੜੀ ਇਤਿਹਾਸ ਦੇ ਪੰਨਿਆਂ ਤੋਂ ਮਿਟੀ ਨਹੀਂ ਹੈਗੀ। ਹੁਣ ਜਿਹੜੇ ਉੱਥੋਂ ਦੇ ਲੋਕਲ ਈਸਾਈ ਆਗੂ ਨੇ, ਈਸਾਈ ਲੋਕ ਨੇ ਇਸ ਮਾਮਲੇ ਵਿੱਚ ਇਨਸਾਫ ਮੰਗ ਰਹੇ ਆ, ਅਤੇ ਪੁਲਿਸ ਤੱਕ ਅਪਰੋਚ ਕੀਤੀ ਜਾ ਰਹੀ ਆ, ਸਿਆਸਤਦਾਨਾਂ ਤੱਕ ਅਪਰੋਚ ਕੀਤੀ ਜਾ ਰਹੀ ਆ, ਪਰ ਪੁਲਿਸ ਜਿਹੜੀ ਉਹ ਕਹਿੰਦੇ ਵੀ ਅਸੀਂ ਅਣਪਛਾਤੇ ਵਿਅਕਤੀਆਂ ਦੇ ਖਿਲਾਫ਼ ਮੁਕੱਦਮਾ ਦਰਜ ਜ਼ਰੂਰ ਕਰ ਲਿਆ ਆ, ਪਰ ਹਾਲੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋ ਸਕੀ। ਗੱਲ ਬੰਦੀ ਸਿੰਘਾਂ ਦੇ ਰਿਹਾਈ ਦੇ ਮੋਰਚੇ ਦੀ ਕਰੀਏ ਤਾਂ ਉੱਥੇ ਸਮਰਥਨ ਕਾਫੀ ਜਿਹੜਾ ਆ ਵੱਧ ਰਿਹਾ ਆ। ਕਿਸਾਨ ਮੋਰਚੇ ਵਾਂਗੂ ਆਮ ਲੋਕ ਜਿਹੜੇ ਉੱਥੇ ਜਾ ਕੇ ਹਾਜ਼ਰੀ ਲਵਾ ਰਹੇ ਆ। ਅੱਜ ਹੀ ਇੱਕ ਨਵ ਵਿਆਹ ਜੋੜਾ ਜਿਹੜਾ ਕਿ ਦਸੂਹਾ ਤੋਂ ਸੀ ਪਰ ਮੋਹਾਲੀ 'ਚ ਉਹਨਾਂ ਦਾ ਵਿਆਹ ਹੋਇਆ, ਤਾਂ ਉਹ ਵਿਆਹ ਵਾਲੇ ਜੋੜੇ ਦੇ ਵਿੱਚ ਜਾ ਕੇ ਉੱਥੇ ਹਮਾਇਤ ਦੇ ਕੇ ਆਏ ਆ। ਇਸੇ ਤਰੀਕੇ ਚਾਹੇ ਦਲਿਤ ਜਥੇਬੰਦੀਆਂ ਨੇ, ਹਿੰਦੂ ਜਥੇਬੰਦੀਆਂ ਨੇ, ਕਾਂਗੜ ਖੱਬੇ ਪੱਖੀ ਜਥੇਬੰਦੀਆਂ ਨੇ, ਕਿਸਾਨ ਯੂਨੀਅਨ ਨੇ, ਉਹਨਾਂ ਵੱਲੋਂ ਵੀ ਲਗਾਤਾਰ ਉੱਥੇ ਜਾ ਕੇ ਸਪੋਰਟ ਜਿਹੜੀ ਕੀਤੀ ਜਾ ਰਹੀ ਆ। ਸਿੱਖ ਜਥੇਬੰਦੀਆਂ ਤਾਂ ਉੱਥੇ ਬੈਠੀਆਂ ਹੀ ਆ। ਇਸੇ ਦੌਰਾਨ ਕੀ ਹੋ ਰਿਹਾ ਕਿ ਸਰਕਾਰੀ ਪੱਧਰ ਦੇ ਉੱਤੇ ਅਤੇ ਸਿੱਧੇ ਤਰੀਕੇ ਦੇ ਨਾਲ ਸਟੇਟ ਦੇ ਸੰਦਾਂ ਰਾਹੀਂ ਇਸ ਮੋਰਚੇ ਨੂੰ ਖਿਲਾਰਨ ਦੀਆਂ ਕੋਸ਼ਿਸ਼ਾਂ ਵੀ ਵੱਧ ਗਈਆਂ ਆ। ਇਸ ਸੰਬੰਧੀ ਕਈ ਕਾਰਵਾਈਆਂ ਜਿਹੜੀਆਂ ਚੱਲ ਰਹੀਆਂ ਆ, ਜਿਵੇਂ ਕਿ ਪਹਿਲੀ ਗੱਲ ਤਾਂ ਇਹ ਆ ਕਿ ਜਦੋਂ ਚੰਡੀਗੜ੍ਹ ਪੁਲਿਸ ਨਾਲ ਝੜਪ ਹੋਈ ਆ ਤਾਂ ਦੋਨੇ ਪਾਸਿਓਂ ਜਿਹੜਾ ਆ ਉਹ ਝੜਪ ਹੋਈ ਆ। ਪੁਲਿਸ ਨੇ ਵੀ ਜਿਹੜੀ ਆ ਲਾਠੀਚਾਰਜ ਕੀਤਾ, ਪਾਣੀ ਦੀਆਂ ਵਿਛਾੜਾਂ ਮਾਰੀਆਂ, ਇਧਰੋਂ ਫਿਰ ਜਵਾਬੀ ਅਟੈਕ ਜਿਹੜਾ ਵੀ ਹੋਇਆ। ਹੁਣ ਤਾਂ ਇਹ ਵੀ ਗੱਲ ਸ਼ੁਰੂ ਦੇ ਵਿੱਚ ਆ ਚੁੱਕੀ ਆ ਕਿ ਸ਼ੁਰੂਆਤ ਜਿਹੜੀ ਆ ਲੜਾਈ ਦੀ ਉਹ ਅਣਪਛਾਤੇ ਵਿਅਕਤੀਆਂ ਵੱਲੋਂ ਬਾਹਰੋਂ ਖੜ ਕੇ ਵੱਟੇ ਮਾਰਨ ਤੋਂ ਹੋਈ ਆ। ਸੋ ਉਹਨਾਂ ਦੀ ਪਛਾਣ ਵੀ ਜਿਹੜੀ ਆ ਕੀਤੀ ਜਾਣੀ ਬਣਦੀ ਆ। ਪਰ ਚੰਡੀਗੜ੍ਹ ਪੁਲਿਸ ਨੇ ਬੜੀ ਤੇਜ਼ੀ ਕਰਦਿਆਂ ਸਿੱਖ ਕਾਰਕੁਨਾਂ ਦੀਆਂ ਤਸਵੀਰਾਂ ਜਿਹੜੀਆਂ ਇਸ਼ਤਿਹਾਰੀ ਮੁਜ਼ਰਮਾਂ ਵਜੋਂ ਪ੍ਰਕਾਸ਼ਿਤ ਕਰ ਦਿੱਤੀਆਂ, ਪ੍ਰਸਾਰਿਤ ਕਰ ਦਿੱਤੀਆਂ ਵੀ ਇਹ ਵਾਂਟਡ ਨੇ, ਇਹਨਾਂ ਨੂੰ ਜਲਦੀ ਜਿਹੜਾ ਲੱਭਿਆ ਜਾਵੇ ਜੀ। ਹੁਣ ਬੜੀ ਤੇਜ਼ੀ ਇਸ ਮਾਮਲੇ 'ਚ ਦਿਖਾਈ ਗਈ ਆ। ਹਾਲਾਂਕਿ ਮੌੜ ਮੰਡੀ ਬੰਬ ਧਮਾਕਾ ਹੋਇਆ, ਉਹਨਾਂ ਦੀਆਂ ਤਸਵੀਰਾਂ ਵੀ ਬਾਹਰ ਆਈਆਂ ਸੀਗੀਆਂ, ਕਦੀ ਇਸ਼ਤਿਹਾਰਬਾਜ਼ੀ ਨਹੀਂ ਕੀਤੀ ਗਈ। ਉਸ ਤੋਂ ਬਿਨਾਂ ਜੇ ਕਿਸਾਨ ਮੋਰਚੇ ਦੀ ਗੱਲ ਕਰੀਏ, ਕਿਸਾਨ ਮੋਰਚੇ ਦੇ ਉੱਤੇ ਵੀ ਹਿੰਦੂ ਤਵੀ ਧਿਰਾਂ ਵੱਲੋਂ ਹਮਲਾ ਕੀਤਾ ਗਿਆ ਸੀ, ਉਦੋਂ ਕਦੀ ਕੋਈ ਇਸ਼ਤਿਹਾਰਬਾਜ਼ੀ ਨਹੀਂ ਕੀਤੀ ਗਈ, ਪਰ ਹੁਣ ਬੜੀ ਵੱਡੀ ਪੱਧਰ ਦੇ ਉੱਤੇ ਇਸ਼ਤਿਹਾਰਬਾਜ਼ੀ ਕੀਤੀ ਗਈ ਆ। ਉਹਦਾ ਇੱਕ ਕਾਰਨ ਆ ਕਿ ਜਿਹੜੇ ਆਮ ਲੋਕ ਉੱਥੇ ਜਾਂਦੇ ਆ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਡਰਾਇਆ ਜਾਵੇ, ਉਹਨਾਂ ਨੂੰ ਇਸੇ ਕਰਕੇ ਜਿਹੜਾ ਆ ਉਹ ਜਥੇਬੰਦੀਆਂ ਉੱਥੇ ਬੈਠੀਆਂ, ਜਿਹੜਾ ਸਰਕਾਰੀ ਗੋਦੀ ਮੀਡੀਆ ਆ ਉਹਨਾਂ ਨੂੰ ਇਹ ਕਹਿ ਰਹੇ ਜੀ ਤਾਂ ਖਾਲਿਸਤਾਨੀਆਂ ਨੇ ਧਰਨਾ ਲਾਇਆ ਹੋਇਆ ਆ, ਇਹ ਖਾਲਿਸਤਾਨੀ ਜਥੇਬੰਦੀਆਂ ਦਾ ਮੋਰਚਾ ਆ, ਤਾਂ ਕਿ ਜਿਹੜੇ ਆਮ ਲੋਕ ਨੇ, ਹਿੰਦੂ ਜਥੇਬੰਦੀਆਂ ਨੇ, ਖੱਬੇ ਪੱਖੀ ਜਥੇਬੰਦੀਆਂ ਨੇ ਜਾਂ ਕਿਸਾਨ ਜਥੇਬੰਦੀਆਂ ਜਿਹੜੀਆਂ ਸਪੋਰਟ ਕਰਨ ਲਈ ਜਾ ਰਹੀਆਂ, ਉਹ ਡਰ ਕੇ ਪਿੱਛੇ ਹੋ ਜਾਣ। ਅਤੇ ਡਰ ਦੇ ਵਿੱਚ ਵਾਧਾ ਕਰਨ ਦੇ ਵਾਸਤੇ ਭਗਵੰਤ ਮਾਨ ਦੀ ਪੰਜਾਬ ਪੁਲਿਸ ਵੱਲੋਂ ਇੱਕ ਹੋਰ ਕੰਮ ਇਹ ਕੀਤਾ ਗਿਆ ਕਿ ਉੱਥੇ 7 ਬੁਲਟ ਪਰੂਫ ਟਰੈਕਟਰ ਜਿਹੜੇ ਲਿਆ ਕੇ ਖੜ੍ਹੇ ਕਰ ਦਿੱਤੇ ਗਏ ਆ। ਇਹ ਦੀਨਾ ਨਗਰ ਪਠਾਨਕੋਟ ਦੇ ਕੋਲ ਜਦੋਂ ਇੱਕ ਥਾਣੇ ਦੇ ਉੱਤੇ ਹਮਲਾ ਹੋਇਆ ਸੀਗਾ, ਉਸ ਵੇਲੇ ਉੱਥੇ 7 ਟਰੈਕਟਰ ਤੈਨਾਤ ਕੀਤੇ ਗਏ ਸੀ, ਉੱਥੋਂ ਲਿਆ ਕੇ ਹੁਣ ਇਹ
बंदी सिंघां दी रिहाई वाले मोर्चे ते खड़े कर दिते आ। जिहड़े लोग 1980वीं दे विच 1990वीं दे विच पंजाब दे विच सी, उह इहनां बुलेट प्रूफ ट्रैक्टरां तों भली भांत जाणू आ कि किवें इहनां नूं मुकाबलियां दे विच वरतण दे वास्ते, दहशत ज़्यादा करन दे वास्ते उस वेले लिआंदा गिआ सीगा। ते हुण इह ट्रैक्टर लिआ के किसान मोर्चे ते खड़े करना वी इक तरीके दे नाल उहनां लोकां दे मनां 'च दहल पाउणा आ जिहड़े आम लोक उत्थे जा के सपोर्ट कर रहे आ। सो इह खड़े करा के उत्थे दस्सिआ जा रिहा वी इत्थे पता नहीं किहड़े वेले हालात जिहड़े आ काबू हो जाणे आ, इस करके इत्थों आउण तों ਗਰੇਜ਼ ਕੀਤਾ ਜਾਵੇ। ਪਰ ਇਸਦੇ ਬਾਵਜੂਦ ਲੋਕ ਜਿਹੜੇ ਉੱਥੋਂ ਜਾਣ ਤੋਂ ਹਟ ਨਹੀਂ ਰਹੇ, ਪੂਰੀ ਸਪੋਰਟ ਜਿਹੜੀ ਆ ਦੇ ਰਹੇ ਆ। ਮੋਦੀ ਸਰਕਾਰ ਨੇ ਦਿੱਲੀ ਦੇ ਬਾਰਡਰ ਦੇ ਉੱਤੇ ਕਿੱਲ ਗੜਵਾਏ ਸੀਗੇ, ਤੁਹਾਨੂੰ ਸਾਰਿਆਂ ਨੂੰ ਯਾਦ ਹੋਣਾ ਆ, ਇੱਕ ਦਹਿਸ਼ਤ ਕਰਨ ਦੇ ਵਾਸਤੇ। ਅਤੇ ਭਗਵੰਤ ਮਾਨ ਕੇਜਰੀਵਾਲ ਦੀ ਜੋੜੀ ਜਿਹੜੀ ਆ ਉਹ ਕੌਮੀ ਇਨਸਾਫ ਮੋਰਚੇ ਦੇ ਲਾਗੇ ਬੁਲਟ ਪਰੂਫ ਟਰੈਕਟਰ ਖੜ੍ਹੇ ਕਰਕੇ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰ ਰਹੀ ਆ। ਇਹ ਇੱਕ ਵਰਤਾਂਤ, ਡਰ ਦਾ ਵਰਤਾਂਤ ਜਿਹੜਾ ਲੋਕਾਂ ਦੇ ਮਨਾਂ ਦੇ ਵਿੱਚ ਸਿਰਜਿਆ ਜਾ ਰਿਹਾ ਆ। ਇਸ ਦੇ ਨਾਲ ਹੀ ਜਿਹੜੀਆਂ ਐੱਫ ਆਈ ਆਰ ਦਰਜ ਕੀਤੀਆਂ ਗਈਆਂ ਉਹਨਾਂ ਦੇ ਵਿੱਚ ਵੀ ਖਾਲਿਸਤਾਨੀ ਲਫ਼ਜ਼ ਬੜੇ ਵੱਡੇ ਪੱਧਰ ਦੇ ਨਾਲ ਜੋੜਿਆ ਗਿਆ ਆ। ਜਿਹੜਾ ਅਖਬਾਰਾਂ ਦੇ ਵਿੱਚ, ਟ੍ਰਿਬਿਊਨ ਦੇ ਵਿੱਚ, ਹਿੰਦੁਸਤਾਨ ਟਾਈਮਸ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ, ਸਟੇਟ ਨੈਰੇਟਿਵ ਪੇਸ਼ ਕੀਤਾ ਜਾ ਰਿਹਾ, ਉਹਦੇ ਵਿੱਚ ਵੀ ਲਫ਼ਜ਼ ਖਾਲਿਸਤਾਨ ਵਾਰ ਵਾਰ ਲਿਆ ਕੇ ਵਿੱਚ ਐਡ ਕੀਤਾ ਜਾ ਰਿਹਾ ਤਾਂ ਕਿ ਆਮ ਲੋਕ ਜਿਹੜੇ ਆ ਉਹ ਡਰ ਜਾਣ। ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਖੱਬੇ ਪੱਖੀ ਧਿਰਾਂ ਦੀ, ਕਿਸਾਨ ਜਥੇਬੰਦੀਆਂ ਦੀ, ਤਾਂ ਉਹਨਾਂ ਦੇ ਵਿੱਚੋਂ ਲਗਭਗ ਸਾਰੀਆਂ ਜਿਹੜੀਆਂ ਆ ਉਹ ਬੰਦੀ ਸਿੰਘਾਂ ਦੀ ਰਿਹਾਈ ਵਾਲੇ ਮੋਰਚੇ ਨੂੰ ਸਮਰਥਨ ਦੇ ਚੁੱਕੀਆਂ ਆ। ਜਦੋਂ ਕਿ ਜੋਗਿੰਦਰ ਸਿੰਘ ਅਗਰਾਹਾਂ ਵਾਲੀ ਜਿਹੜੀ ਯੂਨੀਅਨ ਆ ਉਹਦੇ ਵੱਲੋਂ ਬਹੁਤ ਹੀ ਗੰਦੀ ਰਾਜਨੀਤੀ ਜਿਹੜੀ ਆ ਇਸ ਮਸਲੇ ਦੇ ਉੱਤੇ ਖੇਡੀ ਜਾ ਰਹੀ ਆ। ਇਹ ਉਹ ਲੋਕ ਨੇ ਜਿਹੜੇ ਇਹ ਕਹਿੰਦੇ ਆ ਵੀ ਕਸ਼ਮੀਰ ਦਾ ਮਸਲਾ ਤਾਂ ਪੋਲੀਟੀਕਲ ਆ, ਹਾਲਾਂਕਿ ਉੱਥੇ ਵੀ ਲੜਾਈ ਜਿਹੜੀ ਚੱਲ ਰਹੀ ਆ, ਅਤੇ ਪਰ ਪੰਜਾਬ ਦਾ ਜਿਹੜਾ ਮਸਲਾ ਆ ਇਹ ਪੋਲੀਟੀਕਲ ਨਹੀਂ ਹੈਗਾ, ਇਹਨੂੰ ਫਿਰਕੂ ਦੱਸਦੇ ਆ। ਅਤੇ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਵੀ ਇਹੋ ਜਿਹਾ ਹੀ ਪ੍ਰਚਾਰ ਕੀਤਾ ਜਾ ਰਿਹਾ ਆ। ਹੁਣ ਖੱਬੇ ਪੱਖੀਆਂ ਦੀਆਂ ਵੀ ਦੋ ਧਿਰਾਂ ਹੋ ਚੁੱਕੀਆਂ, ਇੱਕ ਤਾਂ ਉਹ ਜਿਹੜੇ ਕਿ ਸਮਝ ਚੁੱਕੇ ਆ ਕਿ ਬੀਤੇ ਵਿੱਚ ਜਿਹੜੀਆਂ ਗਲਤੀਆਂ ਹੋਈਆਂ ਉਹਨਾਂ ਤੋਂ ਸੇਧ ਲਈਏ। ਉਹਨਾਂ ਨੂੰ ਇਹ ਲੱਗ ਰਿਹਾ ਆ ਕਿ ਸਿੱਖਾਂ ਦੇ ਵਿੱਚ ਅਤੇ ਸਾਡੇ ਵਿੱਚ ਜਿਹੜੀਆਂ ਅਸਹਿਮਤੀਆਂ ਆ ਉਹਨਾਂ ਨੂੰ ਅਸੀਂ ਪਾਸੇ ਰੱਖ ਲਈਏ ਥੋੜ੍ਹਾ ਚਿਰ, ਜਿਹੜਾ ਸਾਂਝਾ ਦੁਸ਼ਮਣ ਆ ਉਹਦੇ ਨਾਲ ਸਿੱਧਣ ਵਾਸਤੇ ਇਕੱਠੇ ਹੋ ਕੇ ਚੱਲੀਏ। ਪਰ ਦੂਜੇ ਪਾਸੇ ਕੁਝ ਸਟੇਟ ਦੇ ਸੰਦ ਆ ਜਿਨ੍ਹਾਂ ਨੇ ਖਾੜਕੂਆ ਦੇ ਦੌਰਾਨ ਵੀ, ਉਸ ਤੋਂ ਬਾਅਦ ਦੇ ਵਿੱਚ ਵੀ ਹਮੇਸ਼ਾ ਸਟੇਟ ਦਾ ਪੱਖ ਪੂਰਿਆ, ਸਟੇਟ ਦੀ ਸੁਣ ਕੇ ਚੱਲੇ ਆ, ਅਤੇ ਉਹ ਹੁਣ ਵੀ ਉਹੀ ਕੁਛ ਜਿਹੜਾ ਆ ਕਰ ਰਹੇ ਆ। ਸੋ ਅਗਰਾਹਾਂ ਦੇ ਵਿੱਚੋਂ ਚਾਹੇ ਉਹ ਜੋਗਿੰਦਰ ਸਿੰਘ ਅਗਰਾਹਾਂ ਹੋਣ, ਸੁਖਦੇਵ ਸਿੰਘ ਕੋਕਰੀ ਹੋਣ, ਸੋ ਇਹ ਇਹੋ ਜਿਹਾ ਨੈਰੇਟਿਵ ਸਿਰਜਣ ਜਾ ਰਹੇ ਆ ਕਿ ਬੰਦੀ ਸਿੰਘ ਜਿਹੜੇ ਆ ਜੀ ਉਹ ਕਹਿੰਦੇ ਉਹਨਾਂ ਦੀ ਰਿਹਾਈ ਕੱਲ੍ਹ ਚਾਹੀਦੀ ਆ, ਸਾਰੀ ਭਾਰਤ ਵਿੱਚ ਜਿਹੜੇ ਲੋਕ ਨਜ਼ਰ ਪਾਉਂਦੇ ਆ ਉਹਨਾਂ ਦੀ ਰਿਹਾਈ ਚਾਹੀਦੀ ਆ। ਸੋ ਪਹਿਲੀ ਗੱਲ ਤਾਂ ਸਵਾਲ ਇਹ ਬਣਦਾ ਕਿ ਸਿੱਖਾਂ ਤੋਂ ਇਲਾਵਾ ਹੋਰ ਕਿੰਨੀਆਂ ਕਮਿਊਨਿਟੀਜ਼ ਆ ਜਿਨ੍ਹਾਂ ਦੇ ਲੋਕ ਸਜ਼ਾ ਭੁਗਤ ਚੁੱਕੇ ਆ, ਜਿੰਨੀ ਮਿੱਥੀ ਸਜ਼ਾ ਹੋਈ ਸੀ ਉਨੀ ਕੱਟ ਚੁੱਕੇ ਆ, ਉਦੋਂ ਬਾਅਦ ਨਜ਼ਰਬੰਦ ਹੈਗੇ ਆ, ਕੀ ਕੋਈ ਇਹੋ ਜਿਹਾ ਅੰਕੜਾ ਪੇਸ਼ ਕੀਤਾ ਜਾ ਸਕਦਾ ਆ? ਜਿਵੇਂ ਅਮਰੀਕਾ ਦੇ ਵਿੱਚ ਗੱਲ ਚੱਲੀ ਸੀਗੀ ਕਿ ਬਲੈਕ ਲਾਈਵਜ਼ ਮੈਟਰ, ਕਿਉਂਕਿ ਉੱਥੇ ਕਾਲਿਆਂ ਨਾਲ ਧੱਕਾ ਹੋ ਰਿਹਾ ਸੀਗਾ, ਉਹਦੇ ਉਲਟ ਦੇ ਵਿੱਚ ਇੱਕ ਨੈਰੇਟਿਵ ਇਹ ਚਲਾਇਆ ਗਿਆ ਕਿ ਬਲੈਕ ਲਾਈਵਜ਼ ਮੈਟਰ ਦੀ ਗੱਲ ਕਿਉਂ ਕਰਨੀ ਆ, ਆਲ ਲਾਈਵਜ਼ ਮੈਟਰ ਦੀ ਗੱਲ ਕਰੋ। ਸੋ ਤਕਰੀਬਨ ਉਹੋ ਜਿਹਾ ਹੀ ਵਰਤਾਂਤ ਜਿਹੜਾ ਅਗਰਾਹਾਂ ਕੋਕਰੀ ਹੁਣੀ ਸਿਰਜਣ ਦੀ ਕੋਸ਼ਿਸ਼ ਕਰ ਰਹੇ ਆ ਵੀ ਤੁਸੀਂ ਇਕੱਲੇ ਸਿੱਖਾਂ ਦੀ ਗੱਲ ਕੱਲ੍ਹ ਹੀ ਕਰ ਰਹੇ ਆ, ਤੁਸੀਂ ਸਾਰਿਆਂ ਦੀ ਗੱਲ ਕਰੋ। ਸੋ ਇਸ ਮੋਰਚੇ ਨੂੰ ਇੱਕ ਤਰੀਕੇ ਦੇ ਨਾਲ ਫਿਰਕੂ ਕਰਦਾਨ ਰਹੇ ਆ, ਜਦੋਂ ਕਿ ਸਮੱਸਿਆ ਇਹ ਆ ਕਿ ਇਹ ਜਿਹੜੇ ਲੋਕ ਨਜ਼ਰਬੰਦ ਨੇ ਜਿਨ੍ਹਾਂ ਨੇ ਸਜ਼ਾ ਵੀ ਕੱਟ ਲਈ ਆ, ਇਹ ਸਿੱਖ ਹੋਣ ਕਰਕੇ ਨਜ਼ਰਬੰਦ ਆ, ਨਾ ਕਿ ਕਿਸੇ ਹੋਰ ਕਾਰਨ ਕਰਕੇ। ਸੋ ਇਹ ਏਜੰਡਾ ਬੜਾ ਸਪਸ਼ਟ ਆ। ਸੋ ਕਿਤੇ ਨਾ ਕਿਤੇ ਜਿਹੜੀ ਸਟੇਟ ਆ, ਸਟੇਟ ਦਾ ਰਨ ਗੋਦੀ ਮੀਡੀਆ ਆ, ਜਾਂ ਜਿਹੜੀਆਂ ਸਟੇਟ ਪੱਖੀ ਇਹ ਧਿਰਾਂ ਆ, ਇਹ ਕਿਤੇ ਨਾ ਕਿਤੇ ਇਹ ਵੀ ਸਮਝ ਰਹੀਆਂ ਆ ਕਿ ਸਿੱਖਾਂ ਦਾ ਅਤੇ ਖੱਬੇ ਪੱਖੀਆਂ ਦਾ ਕਿਤੇ ਨਾ ਕਿਤੇ ਅਲਾਇੰਸ ਹੋ ਰਿਹਾ ਆ, ਕਿਤੇ ਨਾ ਕਿਤੇ ਸੋਚ ਰਲ ਰਹੀ ਆ ਵੀ ਸਹਿਮਤੀਆਂ ਪਾਸੇ ਰੱਖ ਕੇ ਸਹਿਮਤੀਆਂ ਦੇ ਉੱਤੇ ਜਿੰਨਾ ਤੁਰ ਸਕੀਏ ਚੰਗਾ ਆ। ਸੋ ਉਹ ਜਿਹੜੀ ਕੜੱਤਣ ਬੀਤੇ ਸਮਿਆਂ ਵਿੱਚ ਕਾਫੀ ਰਹੀ ਆ ਉਹ ਘੱਟ ਰਹੀ ਆ, ਉਹ ਕੜੱਤਣ ਨੂੰ ਦੁਬਾਰਾ ਵਧਾਉਣ ਵਾਸਤੇ ਇਹੋ ਜਿਹੀਆਂ ਖਬਰਾਂ ਛਾਪੀਆਂ ਜਾ ਰਹੀਆਂ। ਦੇਖੋ ਜੀ, ਕਾਮਰੇਡ ਜਿਹੜੇ ਆ ਉਹ ਖਾਲਿਸਤਾਨੀਆਂ ਦੇ ਮੋਰਚੇ ਵਿੱਚ ਜਾ ਕੇ ਬਹਿ ਗਏ ਆ, ਇਹ ਉਹ ਕਾਮਰੇਡ ਆ ਜਿਨ੍ਹਾਂ ਦੇ ਬੰਦੇ ਮਾਰੇ ਗਏ ਸੀਗੇ, ਇਹ ਉਹ ਖਾਲਿਸਤਾਨੀਆਂ ਜਿਨ੍ਹਾਂ ਨੇ ਇਹਨਾਂ ਦੇ ਬੰਦੇ ਮਾਰੇ ਸੀਗੇ। ਉਹ ਜੇ ਕੋਈ ਕੜੱਤਣ ਘੱਟ ਰਹੀ ਆ ਉਹਨੂੰ ਮੀਡੀਆ ਜਿਹੜਾ ਗੋਦੀ ਆ ਅਤੇ ਜਾਂ ਫਿਰ ਸਟੇਟ ਦੇ ਸੈੱਲ ਵਿੱਚ ਬੈਠੇ ਆ ਉਹ ਘਟਣ ਨਹੀਂ ਦੇ ਰਹੇ। ਕੋਸ਼ਿਸ਼ ਇਹੀ ਆ ਕਿ ਕਿਸੇ ਤਰੀਕੇ ਖਲਾਰਾ ਜਿਹੜਾ ਆ ਉਹ ਪੈ ਜਾਵੇ। ਪਰ ਲਤੀਫਪੁਰੇ ਦੀ ਗੱਲ ਕਰ ਲਈਏ ਆਪਾਂ, ਜ਼ੀਰਾ ਸਾਂਝਾ ਮੋਰਚਾ ਜਿਹੜਾ ਪਾਣੀ ਦੇ ਮੁੱਦੇ 'ਤੇ ਫੈਕਟਰੀ ਬੰਦ ਕਰਵਾਉਣ ਨੂੰ ਲੱਗਾ ਸੀ ਉਹਦੀ ਗੱਲ ਕਰ ਲਈਏ, ਬਹੁਤ ਸਾਰੀਆਂ ਧਿਰਾਂ ਜਿਹੜੀਆਂ ਆ ਉੱਥੇ ਇਕੱਠੀਆਂ ਸੀਗੀਆਂ, ਇਸ ਮੋਰਚੇ ਵਿੱਚ ਵੀ ਇਕੱਠੀਆਂ ਆ, ਕਿਉਂਕਿ ਪੰਜਾਬ ਦੀਆਂ ਕੁਝ ਧਿਰਾਂ ਨੂੰ ਇਹ ਸਮਝ ਆ ਚੁੱਕੀ ਆ ਵੀ ਬੇਸ਼ੱਕ ਸਾਡੀ ਆਪਸੀ ਅਸਹਿਮਤੀ ਆ ਬਹੁਤ ਸਾਰੇ ਮੁੱਦਿਆਂ 'ਤੇ, ਸਿਧਾਂਤਕ ਸਹਿਮਤੀ ਆ, ਪਰ ਪੰਜਾਬ ਦੀਆਂ ਕੁਝ ਲੋੜਾਂ ਵਾਸਤੇ, ਪੰਜਾਬ ਦੀਆਂ ਕੁਝ ਮੰਗਾਂ ਵਾਸਤੇ ਸਹਿਮਤੀ ਦੇ ਉੱਤੇ ਇਕੱਠੇ ਹੋ ਕੇ ਚੱਲਿਆ ਜਾ ਸਕਦਾ ਆ। ਅਤੇ ਇਹਦੀ ਸਫਲਤਾ ਅਸੀਂ ਕਿਸਾਨ ਮੋਰਚੇ ਦੇ ਰੂਪ ਦੇ ਵਿੱਚ, ਮੱਤੇਵਾੜਾ ਜੰਗਲ ਮੋਰਚੇ ਦੇ ਵਿੱਚ, ਜ਼ੀਰਾ ਸਾਂਝਾ ਮੋਰਚੇ ਦੇ ਵਿੱਚ ਦੇਖ ਚੁੱਕੇ ਹਾਂ। ਅਤੇ ਬੰਦੀ ਸਿੰਘਾਂ ਦੀ ਰਿਹਾਈ ਵਾਲਾ ਮੋਰਚਾ ਹੋਵੇ ਚਾਹੇ ਲਤੀਫਪੁਰੇ ਵਾਲਾ ਮੋਰਚਾ ਹੋਵੇ, ਇਹਦੇ ਵਿੱਚ ਵੀ ਸਫਲਤਾ ਤਾਂ ਹੀ ਮਿਲਣੀ ਆ ਜੇਕਰ ਕਿਤੇ ਨਾ ਕਿਤੇ ਅਸਹਿਮਤੀਆਂ ਪਾਸੇ ਰੱਖ ਕੇ ਇਕੱਠੇ ਤੁਰਿਆ ਜਾਵੇ। ਸਰਕਾਰ ਨੂੰ ਵੀ ਇਸ ਗੱਲ ਦਾ ਪਤਾ ਆ, ਇਸੇ ਕਰਕੇ ਇਹਨੂੰ ਖਿਲਾਰਨ ਦੇ ਵਾਸਤੇ ਜਿਹੜਾ ਦਬਾਅ ਵੀ
ਆਸਾਮ ਦਮ ਦੰਡ ਭੇਦ ਸਾਰਾ ਕੁਝ ਜਿਹੜੀਆਂ ਨੀਤੀਆਂ ਉਹ ਵਰਤੀਆਂ ਜਾ ਰਹੀਆਂ। ਗੋਦੀ ਮੀਡੀਆ ਵੀ ਐਕਟੀਵੇਟ ਕਰ ਦਿੱਤਾ ਅਤੇ ਕਾਮਰੇਡਾਂ ਦੇ ਵਿੱਚ ਬੈਠੇ ਉਹ ਸੈੱਲ ਜਿਹੜੇ ਕਿ ਹਮੇਸ਼ਾ ਸਟੇਟ ਲਈ ਕੰਮ ਕਰਦੇ ਆ ਰਹੇ ਆ ਉਹ ਵੀ ਮੋਹਰੇ ਕਰ ਦਿੱਤੇ ਗਏ ਆ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਨੀ ਆ ਪੰਜਾਬ ਦੀ। ਪੰਜਾਬ ਦੇ ਵਿੱਚ ਖੜਕੂਵਾਦ ਦੇ ਦੌਰਾਨ ਬੜਾ ਘਾਣ ਹੋਇਆ, ਬਹੁਤ ਸਾਰੇ ਜਿਹੜੇ ਇੱਥੇ ਕਤਲ ਹੋਏ ਅਤੇ ਇੱਕ ਅਜਿਹਾ ਹੀ ਝੂਠਾ ਪੁਲਿਸ ਮੁਕਾਬਲਾ ਜਿਹੜਾ ਉਹ ਤਰਨ ਤਾਰਨ ਦੇ ਗੁਲਸ਼ਨ ਕੁਮਾਰ ਦੇ ਨਾਲ ਹੋਇਆ। ਗੁਲਸ਼ਨ ਕੁਮਾਰ ਜਿਹੜਾ ਕਿ ਇੱਕ ਫਰੂਟ ਵੇਚਦਾ ਸੀਗਾ, ਫਲ ਵਿਕਰੇਤਾ ਸੀਗਾ, ਉਹਨੂੰ ਤਰਨ ਤਾਰਨ ਦੇ ਵਿੱਚੋਂ ਉਹਦੀ ਰੇਹੜੀ ਤੋਂ ਕੋਖੇ ਤੋਂ ਚੱਕਿਆ ਗਿਆ। 22 ਜੂਨ 1993 ਦੀ ਗੱਲ ਆ। ਉਹਦੇ ਪਿਤਾ ਚਮਨ ਲਾਲ ਜੀ ਆਪਣੇ ਮੁੰਡੇ ਨੂੰ ਲੱਭਣ ਵਾਸਤੇ ਥਾਣੇ ਜਾਂਦੇ ਰਹੇ। ਵਾਰ ਵਾਰ ਉਹਨਾਂ ਨੂੰ ਇਹੀ ਕਹਿੰਦਾ ਗਿਆ ਵੀ ਤੁਸੀਂ ਪੈਸੇ ਲੈ ਕੇ ਆਓ, ਮੁੰਡਾ ਛਡਾਉਣਾ ਜਾਂ ਸਾਡੇ ਕੋਲ ਮੁੰਡਾ ਹੈ ਨਹੀਂ। ਉਸ ਤੋਂ ਬਾਅਦ ਇੱਕ ਮਹੀਨੇ ਬਾਅਦ ਪਤਾ ਲੱਗਾ ਕਿ ਪਲਾਸੌਰ ਦੀ ਡਰੇਨ ਦੇ ਕੋਲ ਤਰਨ ਤਾਰਨ ਲਾਗੇ ਉਹਨਾਂ ਦੇ ਬੇਟੇ ਗੁਲਸ਼ਨ ਕੁਮਾਰ ਦਾ ਜਿਹੜਾ ਕਤਲ ਕਰ ਦਿੱਤਾ ਗਿਆ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ। 3 ਹੋਰ ਨੌਜਵਾਨਾਂ ਦੇ ਨਾਲ ਇਹ ਕਹਿ ਕੇ ਉਹਨੂੰ ਮਾਰ ਮੁਕਾਇਆ ਕਿ ਇਹ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਚਮਨ ਲਾਲ ਜੀ ਉਦੋਂ ਤੋਂ ਲੈ ਕੇ 2016 ਜਦ ਤੱਕ ਉਹਨਾਂ ਦੀ ਮੌਤ ਨਹੀਂ ਹੋਈ, ਜੂਝਦੇ ਰਹੇ। ਲੱਖਾਂ ਰੁਪਈਆਂ ਦਾ ਉਹਨਾਂ ਨੂੰ ਲਾਲਚ ਦਿੱਤਾ ਗਿਆ, ਬੜਾ ਸਰਕਾਰੀ ਦਬਾਅ ਉਹਨਾਂ ਨੂੰ ਝੱਲਣਾ ਪਿਆ, ਪਰ ਉਹ ਆਪਣੇ ਇਰਾਦੇ ਤੋਂ ਟਸ ਨਾ ਮਸ ਨਾ ਹੋਏ। ਬੜੀ ਗਰੀਬੀ ਦੇ ਵਿੱਚ ਦਿਨ ਕੱਟੇ, ਪਰ ਇਰਾਦਾ ਨਹੀਂ ਛੱਡਿਆ ਕਿ ਮੈਂ ਆਪਣੇ ਬੱਚੇ ਦੇ ਕਾਤਲਾਂ ਨੂੰ ਇਨਸਾਫ਼ ਦਵਾ ਕੇ ਹਟਣਾ। ਸੋ ਇਨਸਾਫ਼ ਦੀ ਰੀਝ ਜਿਹੜੀ ਆ ਮਨ ਦੇ ਵਿੱਚ ਲੈ ਗਈ, ਉਹ ਚਲਾਣਾ ਕਰ ਗਏ। ਜਿਹਨਾਂ ਦੀ ਤਸਵੀਰ ਤੁਸੀਂ ਦੇਖ ਰਹੇ ਹਾਂ ਪਿੱਛੇ, ਜਿਹੜੇ ਹੱਥ ਜੋੜ ਕੇ ਬੈਠੇ ਆ, ਚਮਨ ਲਾਲ ਜੀ ਆ, ਇੱਕ ਹਿੰਦੂ ਪਰਿਵਾਰ ਨਾਲ ਸੰਬੰਧਿਤ ਆ, ਅਤੇ ਉਹਨਾਂ ਦੇ ਨਾਲ ਜਿਹੜਾ ਖੱਬੇ ਹੱਥ ਲੜਕਾ ਬੈਠਾ ਇਹ 42 ਸਾਲਾਂ ਦਾ ਪ੍ਰਵੀਨ ਕੁਮਾਰ, ਆਪਣੇ ਪਿਤਾ ਦੇ ਚਲਾਣੇ ਤੋਂ ਬਾਅਦ ਖਾਲੜਾ ਮਿਸ਼ਨ ਔਰਗਨਾਈਜੇਸ਼ਨ ਦੇ ਨਾਲ ਰਲ ਕੇ ਉਹਨੇ ਆਪਣੇ ਭਰਾ ਦੇ ਕਤਲ ਵਾਸਤੇ ਇਨਸਾਫ਼ ਦੀ ਜੰਗ ਜਾਰੀ ਰੱਖੀ। ਗੁਲਸ਼ਨ ਕੁਮਾਰ ਦੀ ਤਸਵੀਰ ਤੁਸੀਂ ਪਿੱਛੇ ਇਨਸੈਟ ਵਿੱਚ ਦੇਖ ਰਹੇ ਹਾਂ, ਜਿਹਨੂੰ ਕਿ 93 ਵਿੱਚ ਕਤਲ ਕੀਤਾ ਗਿਆ। ਹੁਣ ਮੰਦਭਾਗੀ ਖਬਰ ਇਹ ਆਈ ਆ ਕਿ ਪ੍ਰਵੀਨ ਕੁਮਾਰ ਵੀ ਚੜ੍ਹਾਈ ਕਰ ਗਿਆ। ਪ੍ਰਵੀਨ ਕੁਮਾਰ ਜਿਹੜਾ ਕਿ ਇੱਕ ਹਲਵਾਈ ਦੇ ਨਾਲ ਹੈਲਪਰ ਵਜੋਂ ਕੰਮ ਕਰਦਾ ਸੀਗਾ, ਬੜੀ ਗਰੀਬੀ ਹੰਢਾਈ ਆ, ਪਰ ਸਰਕਾਰ ਅੱਗੇ ਝੁਕੇ ਨਹੀਂ, ਨਾ ਉਹਨਾਂ ਤੋਂ ਲਾਲਚ ਜਿਹੜਾ ਆ ਲਿਆ, ਨਾ ਜਿਹੜਾ ਆ ਕੋਈ ਦਬਾਅ ਕਬੂਲਿਆ। ਲੜਦੇ ਰਹੇ ਇਨਸਾਫ਼ ਵਾਸਤੇ, ਪਹਿਲਾਂ ਪਿਤਾ ਜੀ ਅਤੇ ਹੁਣ ਦੂਜਾ ਬੇਟਾ ਪ੍ਰਵੀਨ ਕੁਮਾਰ ਜਿਹੜਾ ਆ ਉਹ ਵੀ ਚੜ੍ਹਾਈ ਕਰ ਗਿਆ ਆ। ਸੋ ਕਾਫ਼ੀ ਜਿਹੜੀ ਇਹ ਸੱਟ ਲੱਗੀ ਆ ਇਨਸਾਫ਼ ਦੀ ਲੜਾਈ ਨੂੰ। ਹੁਣ ਤੁਸੀਂ ਦੇਖਿਆ ਵੀ ਕਦੀ ਸ਼ਿਵ ਸੈਨਾ ਵਾਲੇ ਰੌਲੇ ਪਾਉਂਦੇ ਆ, ਕਦੀ ਮਨਿੰਦਰ ਜੀ ਦੇ ਬਿੱਟਾ ਰਵਨੀਤ ਬਿੱਟੂ ਵਰਗੇ ਰੌਲੇ ਪਾਉਂਦੇ ਆ, ਕਦੇ ਇਹ ਨੈਰੇਟਿਵ ਸਿਰਜਿਆ ਜਾਂਦਾ ਜੀ ਕਿ ਬੱਸਾਂ ਦੇ ਵਿੱਚੋਂ ਬੰਦੇ ਕੱਢ ਕੱਢ ਮਾਰਤੇ, ਜਿਹੜਾ ਆ ਅੰਕੜਾ ਬੜਾ ਵਧਾ ਕੇ ਪੇਸ਼ ਕੀਤਾ ਜਾਂਦਾ। ਪਰ ਇਹ ਵੀ ਇੱਕ ਹਿੰਦੂ ਪਰਿਵਾਰ ਆ, ਇਹਦੇ ਨਾਲ ਧੱਕਾ ਹੋਇਆ ਝੂਠੇ ਪੁਲਿਸ ਮੁਕਾਬਲੇ ਵਿੱਚ। ਪੁਲਿਸ ਅਧਿਕਾਰੀਆਂ ਨੇ ਬੇਇਨਸਾਫ਼ੀ ਕੀਤੀ ਆ, ਪਰ ਕਦੀ ਕੋਈ ਇਹੋ ਜਿਹੇ ਲੋਕ ਜਿਹੜੇ ਇਹਨਾਂ ਦੀ ਖਾਤਰ ਆਵਾਜ਼ ਨਹੀਂ ਚੱਕਦੇ, ਉਲਟਾ ਜਿਹੜਾ ਆ ਇਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਵਾਰ ਵਾਰ ਕੋਸ਼ਿਸ਼ ਕੀਤੀ ਜਾਂਦੀ ਆ। ਉਮੀਦ ਆ ਕਿ ਖਾਲੜਾ ਮਿਸ਼ਨ ਔਰਗਨਾਈਜੇਸ਼ਨ ਜਿਨ੍ਹਾਂ ਦੇ ਨਾਲ ਪ੍ਰਵੀਨ ਕੁਮਾਰ ਜੀ ਜੁੜੇ ਹੋਏ ਸੀਗੇ ਉਹ ਇਸ ਪਰਿਵਾਰ ਦੀ ਲੜਾਈ ਨੂੰ ਆਪਣੀ ਲੜਾਈ ਸਮਝ ਕੇ ਅਗਾਂਹ ਵੀ ਜਾਰੀ ਰੱਖਣਗੇ ਜਿੰਨਾ ਚਿਰ ਗੁਲਸ਼ਨ ਕੁਮਾਰ ਦੇ ਕਾਤਲਾਂ ਨੂੰ ਸਜ਼ਾਵਾਂ ਨਹੀਂ ਮਿਲ ਜਾਂਦੀਆਂ। ਅਖੀਰ ਦੇ ਵਿੱਚ ਆਪਾਂ ਗੱਲਬਾਤ ਕਰਨੀ ਆ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਹੋਣਾ ਦੀ। ਉਹਨਾਂ ਨੇ ਪੰਜਾਬ ਦੀ ਅਮਨ ਕਾਨੂੰਨ ਸਥਿਤੀ ਜਿਹੜੀ ਆ ਉਹ ਵਿਗੜਨ ਦੇ ਉੱਤੇ ਬੜੀ ਚਿੰਤਾ ਪ੍ਰਗਟਾਈ ਆ। ਉਹ ਕਹਿੰਦੇ ਵੀ ਮੇਰੇ ਪੁੱਤ ਦੇ ਕਾਤਲ ਹੱਲੇ ਵੀ ਬਾਹਰ ਘੁੰਮਦੇ ਫਿਰਦੇ ਆ, ਸਰਕਾਰਾਂ ਕੁਝ ਨਹੀਂ ਕਰ ਰਹੀਆਂ। ਅਤੇ ਹੁਣ ਉਹਨਾਂ ਨੇ ਇਹ ਐਲਾਨ ਕੀਤਾ ਕਿ ਮੈਂ ਪੂਰੇ ਪੰਜਾਬ ਦੇ ਵਿੱਚ ਉਹ ਕਾਲੀ ਜੀਪ ਲੈ ਕੇ ਲੋਕਾਂ ਨੂੰ ਦਿਖਾਊਂਗਾ ਜਿਹਦੇ ਵਿੱਚ ਸਿੱਧੂ ਮੂਸੇਵਾਲਿਆਂ ਨੂੰ ਗੋਲੀਆਂ ਮਾਰ ਕੇ ਅਖੀਰ ਵਿੱਚ ਮਾਰ ਦਿੱਤਾ ਗਿਆ ਸੀਗਾ। ਉਹ ਕਹਿੰਦੇ ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਹਾਲਤ ਜਿਹੜੀ ਆ ਉਹ ਕਿੰਨੀ ਮਾੜੀ ਹੋ ਚੁੱਕੀ ਆ। ਇੱਕ ਸਵਾਲ ਦੇ ਜਵਾਬ ਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਪੰਜਾਬ ਦੇ ਵਿੱਚ ਭਗਵੰਤ ਮਾਨ ਹੋਣੀ ਜਿਹੜੇ ਕਿ ਮੁੱਖ ਮੰਤਰੀ ਇਹ ਕਹਿੰਦੇ ਆ ਕਿ ਅਮਨ ਕਾਨੂੰਨ ਦੀ ਹਾਲਤ ਬਿਲਕੁਲ ਸਹੀ ਆ, ਤਾਂ ਉਹਨਾਂ ਦੀ ਆਪਣੀ ਪਤਨੀ ਨੂੰ 40 ਗਨਮੈਨ ਦੇਣ ਦੀ ਕੀ ਲੋੜ ਸੀ। ਉਹ ਕਹਿੰਦੇ ਆਪਣੀ ਪਤਨੀ ਨੂੰ 40 ਗਨਮੈਨ ਮੁਹੱਈਆ ਕਰਵਾਉਣੇ ਇਹ ਸਿੱਧ ਕਰਦਾ ਆ ਕਿ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਹਾਲਤ ਸਰਕਾਰ ਦੇ ਹੱਥੋਂ ਨਿਕਲ ਚੁੱਕੀ ਆ, ਇਹਨਾਂ ਦਾ ਬਿਲਕੁਲ ਵੀ ਕੰਟਰੋਲ ਨਹੀਂ ਹੈਗਾ ਜੀ। ਇੱਥੇ ਅੱਜ ਦਾ ਪ੍ਰੋਗਰਾਮ ਖਤਮ ਕਰਨ ਦੀ ਆਗਿਆ ਬਖਸ਼ੋ। ਕੱਲ੍ਹ ਨੂੰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹੁੰਦੇ ਹਾਂ ਜੀ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ। ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।